ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ NRI ਵਰਲਡ ਦੀ ਇੱਕ ਹੋਰ ਖਾਸ ਪੇਸ਼ਕਸ਼ ਦੇ ਵਿੱਚ। ਕੈਨੇਡਾ ਭਰ ਦੀਆਂ ਸਰਗਰਮੀਆਂ ਦੇ ਨਾਲ ਮੈਂ ਰੁਪਿੰਦਰ ਇੱਕ ਵਾਰੀ ਫੇਰ ਤੋਂ ਹਾਜ਼ਰ ਹਾਂ। ਬੀਤੇ ਹਫ਼ਤੇ ਕੀ ਕੁਝ ਰਿਹਾ ਕੈਨੇਡਾ ਵਿੱਚ ਖਾਸ, ਪਾਵਾਂਗੇ ਨਜ਼ਰ ਅੱਜ NRI ਵਰਲਡ ਵਿੱਚ। ਸਿੱਖ ਇਤਿਹਾਸ ਮਹਾਨ ਇਤਿਹਾਸ ਹੈ ਅਤੇ ਹੌਲੀ ਹੌਲੀ ਵੱਖ ਵੱਖ ਕੰਟਰੀਜ਼ ਵਿੱਚ ਇਸ ਨੂੰ ਸਿਲੇਬਸ ਵਿੱਚ ਵੀ ਸ਼ਾਮਲ ਕੀਤਾ ਜਾ ਰਿਹਾ ਹੈ। ਬੀਤੇ ਦਿਨੀ ਓਨਟੇਰੀਓ ਸਰਕਾਰ ਨੇ ਇੱਕ ਨਵੇਕਲਾ ਉਪਰਾਲਾ ਕੀਤਾ ਹੈ ਸਿੱਖ ਇਤਿਹਾਸ ਨਾਲ ਸੰਬੰਧਿਤ ਰਿਸੋਰਸ ਲਿੰਕ ਸਟੂਡੈਂਟਸ ਨੂੰ ਪ੍ਰੋਵਾਈਡ ਕਰਕੇ। ਜੀ ਹਾਂ, ਹੁਣ ਐਲੀਮੈਂਟਰੀ ਅਤੇ ਸੈਕੰਡਰੀ ਸਕੂਲਸ ਵਿੱਚ ਸਿੱਖ ਹਿਸਟਰੀ ਨਾਲ ਰਿਲੇਟਡ ਰਿਸੋਰਸ ਲਿੰਕ ਪ੍ਰੋਵਾਈਡ ਕੀਤਾ ਜਾਏਗਾ, ਜੋ ਕਿ ਆਉਂਦੀ ਸਮਰਸ ਵਿੱਚ ਲਾਗੂ ਹੋ ਜਾਏਗਾ। ਪੇਸ਼ ਹੈ ਇਸੇ ਤੇ ਸੰਬੰਧਿਤ ਇੱਕ ਖਾਸ ਰਿਪੋਰਟ। ਕੈਨੇਡਾ ਦੇ ਵਿਭਿੰਨ ਇਤਿਹਾਸ ਅਤੇ ਸਿੱਖ ਇਤਿਹਾਸ ਬਾਰੇ ਵਿਦਿਆਰਥੀਆਂ ਨੂੰ ਦੱਸਣ ਲਈ ਓਨਟੇਰੀਓ ਸਰਕਾਰ ਨੇ ਇੱਕ ਨਿਵੇਕਲਾ ਉਪਰਾਲਾ ਕੀਤਾ ਹੈ। ਓਨਟੇਰੀਓ ਸਰਕਾਰ ਵੱਲੋਂ ਸਿੱਖ ਹੈਰੀਟੇਜ ਮਿਊਜ਼ੀਅਮ ਆਫ ਕੈਨੇਡਾ ਦੇ ਸਹਿਯੋਗ ਨਾਲ ਨਵੇਂ ਲਰਨਿੰਗ ਰਿਸੋਰਸਿਸ ਲਿਆਂਦੇ ਜਾ ਰਹੇ ਨੇ, ਜਿਸ ਨਾਲ ਐਲੀਮੈਂਟਰੀ ਅਤੇ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੂੰ ਸਿੱਖ ਪਾਇਨੀਅਰਸ ਇਨ ਕੈਨੇਡਾ ਐਂਡ ਹਿਊਮਨ ਰਾਈਟਸ, ਸਿੱਖ ਪਰਸਪੈਕਟਿਵਸ ਔਨ ਗਲੋਬਲ ਵਾਰਮਿੰਗ ਐਂਡ ਕਲਾਈਮੇਟ ਚੇਂਜ ਤੇ ਸਿੱਖ ਸੈਲੀਬ੍ਰੇਸ਼ਨਸ ਇਨ ਕੈਨੇਡਾ ਬਾਰੇ ਜਾਣਨ ਦਾ ਮੌਕਾ ਮਿਲੇਗਾ। ਇਸ ਦੇ ਲਈ ਵਿਦਿਆਰਥੀਆਂ ਨੂੰ ਇੱਕ ਰਿਸੋਰਸ ਲਿੰਕ ਦਿੱਤਾ ਜਾਏਗਾ। ਇਹ ਐਲਾਨ ਬੀਤੇ ਦਿਨੀ ਮਿਨਿਸਟਰ ਆਫ ਐਜੂਕੇਸ਼ਨ ਇੰਦਰਾ ਨਾਇਡੂ ਅਤੇ ਮਿਨਿਸਟਰ ਆਫ ਦ ਸਟੇਟਸ ਆਫ ਵਿਮੈਨ ਹਰਿੰਦਰ ਮੱਲੀ ਵੱਲੋਂ ਕੀਤਾ ਗਿਆ। We're introducing a voluntary piece of resources made available to teachers and students about Canadian Sikh history. I want to thank Pradeep Nagra and the Canadian Sikh Museum for all of the efforts that they've put forward in working with our government to be able to do this. I think this is a great opportunity to celebrate our diversity and teach our students about the rich Sikh history here in Ontario and in Canada. And this announcement is really about making sure that the students in our diverse province feel that they are reflected in the curriculums that they study. And so what we've done here today is essentially introduce the idea and introduce a link that links the curriculum in the school to Sikh heritage principles and history, so that the children that take these classes really will know who they are and where they come from, so that they can learn better. Because we know, after all, that when our young people feel supported and recognized, they are confident, they are better able to learn, and frankly, it puts them on a strong path to success. It's going to be a curriculum that's responsible for all Ontarians. It's not just about the Sikhs. Anytime we get asked, and it's going to be coming up in April, Sikh Heritage Month, and they said, are you celebrating Sikh heritage and culture? I said, no, I'm celebrating Canadian heritage and Ontario heritage. I'm just using Sikhs as a lens to share that Canadian story. It speaks to when the Prime Minister had visited the Sikh Heritage Museum, and he said, thank you for all the hard work that went to showing the story of the Sikh community, which is in fact just the story of Canada. So when we're talking about inclusive stories, we're talking about Ontario stories and Canadian stories, for which we're all part of, and stories that have not been part of our curriculum. And so I urge students to engage in curriculum that's inclusive to you. I encourage faculty and staff here to engage in a curriculum disruption, and I really want to thank the government and the ministry for their progressive effort in creating a more inclusive curriculum towards student success. ਇਹ ਉਪਰਾਲਾ ਵਿਦਿਆਰਥੀਆਂ ਨੂੰ ਨਾ ਸਿਰਫ ਕੈਨੇਡਾ ਦੇ ਇਤਿਹਾਸ ਅਤੇ ਵਿਭਿੰਨਤਾ ਨੂੰ ਸਮਝਣ ਦਾ ਮੌਕਾ ਦੇਗਾ, ਬਲਕਿ ਗਲੋਬਲ ਇਸ਼ੂਜ਼ ਨੂੰ ਸਮਝਣ ਵਿੱਚ ਮਦਦ ਵੀ ਕਰੇਗਾ। 1 ਬਿਲੀਅਨ ਰਾਈਜ਼ਿੰਗ, ਇੱਕ ਅਜਿਹੀ ਮੁਹਿੰਮ ਜਿਸ ਰਾਹੀਂ ਸ਼ੈਲਟਰ ਹੋਮਸ ਵਿੱਚ ਰਹਿ ਰਹੀਆਂ ਲੋੜਵੰਦ ਔਰਤਾਂ ਦੀ ਮਦਦ ਕੀਤੀ ਜਾਂਦੀ ਹੈ। ਹਰ ਸਾਲ ਵੈਲੇਂਟਾਈਨਸ ਡੇ ਦੇ ਮੌਕੇ ਤੇ ਇਹਨਾਂ ਔਰਤਾਂ ਲਈ ਖਾਸ ਤੌਰ ਤੇ ਗਿਫਟ ਪੈਕੇਜ ਤਿਆਰ ਕੀਤੇ ਜਾਂਦੇ ਨੇ। ਬੀਤੇ ਦਿਨੀ GTA ਵਿੱਚ ਵਸਦੀ ਸਿੱਖ ਕਮਿਊਨਿਟੀ ਅਤੇ ਸਕੂਲ ਦੇ ਬੱਚਿਆਂ ਵੱਲੋਂ ਮਿਲ ਕੇ ਇਹ ਗਿਫਟ ਪੈਕੇਜ ਤਿਆਰ ਕੀਤੇ ਗਏ ਤੇ ਇਹਨਾਂ ਔਰਤਾਂ ਨੂੰ ਵੰਡੇ ਗਏ। ਵਰਲਡ ਸਿੱਖ ਆਰਗੇਨਾਈਜੇਸ਼ਨ ਆਫ ਕੈਨੇਡਾ, ਸਿੱਖ ਕਮਿਊਨਿਟੀ ਤੇ ਲੋਕਲ ਕਮਿਊਨਿਟੀ ਆਰਗੇਨਾਈਜੇਸ਼ਨ ਵੱਲੋਂ 1 ਬਿਲੀਅਨ ਰਾਈਜ਼ਿੰਗ ਮੂਵਮੈਂਟ ਤਹਿਤ ਸ਼ੈਲਟਰ ਹੋਮਸ ਵਿੱਚ ਰਹਿ ਰਹੀਆਂ ਔਰਤਾਂ ਲਈ ਵੈਲੇਂਟਾਈਨਸ ਪੈਕੇਜਸ ਤਿਆਰ ਕੀਤੇ ਗਏ। ਇਸ ਮੁਹਿੰਮ ਤਹਿਤ ਸਕੂਲ ਦੇ ਬੱਚਿਆਂ ਨੇ ਇਹਨਾਂ ਔਰਤਾਂ ਲਈ ਵੈਲੇਂਟਾਈਨ ਕਾਰਡ ਤੇ ਰੋਜ਼ਮਰਾ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਦੇ ਗਿਫਟ ਪੈਕਸ ਤਿਆਰ ਕੀਤੇ। 2012 ਦੇ ਵਿੱਚ ਅਸੀਂ ਇਹ ਸ਼ੁਰੂ ਕੀਤਾ ਸੀ ਕਿ ਵੀ ਜਿਹੜੇ ਕੇਅਰ ਪੈਕੇਜਸ ਹੈਗੇ ਨੇ ਉਹ ਬੀਬੀਆਂ ਜਿਹੜੀ ਸ਼ੈਲਟਰਸ ਰਹਿ ਰਹੀਆਂ ਨੇ, ਭਾਵੇਂ ਉਹ ਬੱਚੇ ਨੇ ਜਾਂ ਬੀਬੀਆਂ ਨੇ, ਉਹਨਾਂ ਵਾਸਤੇ ਤਿਆਰ ਕਰਕੇ ਵੈਲੇਂਟਾਈਨਸ ਡੇ ਵਾਲੇ ਦਿਨ ਅਸੀਂ ਭੇਜਦੇ ਹਾਂ। ਅਤੇ ਉਹਨਾਂ ਦੇ ਨਾਲ ਹੀ ਬੱਚਿਆਂ ਵੱਲੋਂ ਜਿਹੜੇ ਕਾਰਡਸ ਹੈਗੇ ਨੇ ਸਿੱਖ ਬੱਚਿਆਂ ਵੱਲੋਂ ਕਿ ਵੀ ਅਸੀਂ ਤੁਹਾਨੂੰ ਯਾਦ ਕਰਦੇ, ਤੁਸੀਂ ਇਕੱਲੇ ਨਹੀਂ ਹੈਗੇ, ਇਹੋ ਜਿਹੇ ਕਾਰਡ ਅਸੀਂ ਭੇਜਦੇ ਹਾਂ।
ਸੋ ਇਹ ਜਿਹੜਾ ਇਵੈਂਟ ਹੈਗਾ ਪਹਿਲਾਂ ਵੈਨਕੂਵਰ ਸ਼ੁਰੂ ਹੋਇਆ ਅਤੇ ਇਸ ਤੋਂ ਵੱਧ ਕੇ ਅੱਜ ਤਕਰੀਬਨ ਹਰੇਕ ਵੱਡੇ ਸ਼ਹਿਰ ਕੈਨੇਡਾ ਦੇ ਵਿੱਚ ਇਹ ਹੋ ਰਿਹਾ WSO ਵੱਲੋਂ। ਅਸੀਂ ਇਹ ਇਨੀਸ਼ੀਟਿਵ 2012 ਵਿੱਚ ਸ਼ੁਰੂ ਕੀਤਾ ਸੀਗਾ ਵੈਨਕੂਵਰ ਵਿੱਚ, ਅਸੀਂ ਹੁਣ ਹਰੇਕ ਸਾਲ ਕਰਦੇ ਹਾਂ ਹਰੇਕ ਸ਼ਹਿਰ ਵਿੱਚ, ਟੋਰਾਂਟੋ, ਵੈਨਕੂਵਰ, ਐਡਮਿੰਟਨ, ਵਿਨੀਪੈਗ, ਮੌਂਟਰੀਅਲ, ਕੈਲਗਰੀ, ਅਤੇ ਅਸੀਂ ਵੈਲੇਂਟਾਈਨਸ ਡੇ ਲਈ ਜਿਹੜੀਆਂ ਔਰਤਾਂ ਸ਼ੈਲਟਰਸ ਵਿੱਚ ਰਹਿੰਦੀਆਂ ਉਹਨਾਂ ਲਈ ਅਸੀਂ ਪੈਕੇਜ ਬਣਾਉਂਦੇ ਹਾਂ ਵੀ ਜਿਵੇਂ ਪੂਰੀ ਦੁਨੀਆ ਨੂੰ ਵੈਲੇਂਟਾਈਨਸ ਡੇ ਵੱਲ ਪਿਆਰ ਮਿਲਦਾ ਹੁੰਦਾ, ਅਸੀਂ ਵੀ ਉਹਨਾਂ ਨੂੰ ਵੀ ਦਈਏ। ਇਹ ਅਕਰੋਸ ਕੈਨੇਡਾ ਹੋ ਰਿਹਾ ਆ ਅਤੇ ਵਰਲਡ ਸਿੱਖ ਆਰਗਨਾਈਜੇਸ਼ਨ ਇੱਕ ਬਹੁਤ ਸੋਹਣਾ ਉਪਰਾਲਾ ਕਰ ਰਿਹਾ ਆ। ਇੱਕ ਦੇ ਨਾਲ ਕਮਿਊਨਿਟੀ ਦੇ ਵਿੱਚ ਵੀ ਅਵੇਅਰਨੈਸ ਜਾਂਦੀ ਆ ਅਤੇ ਜਿਹੜੇ ਦੂਜੇ ਲੋਕ ਹਨ ਮੇਨ ਸਟ੍ਰੀਮ ਕਮਿਊਨਿਟੀ ਉਹਨਾਂ ਨੂੰ ਵੀ ਪਤਾ ਲੱਗਦਾ ਹੈ ਕਿ ਸਿੱਖਾਂ ਦੀਆਂ ਵੈਲਿਊਜ਼ ਕੀ ਨੇ ਅਤੇ ਉਸ ਕਮਿਊਨਿਟੀ ਵਾਸਤੇ ਕੀ ਕੁਛ ਕਰ ਰਹੇ ਨੇ। ਕੁਛ ਸਾਡੀਆਂ ਭੈਣਾਂ ਇੱਦਾਂ ਦੀ ਹੈਗੀਆਂ ਜਿਨ੍ਹਾਂ ਦੀ ਲਾਈਫ ਦੇ ਵਿੱਚ ਬਹੁਤ ਡਿਫੀਕਲਟੀਜ਼ ਆਈਆਂ ਐਂਡ ਦੇ ਆਰ ਇਨ ਦ ਸ਼ੈਲਟਰਸ ਨਾਓ, ਸੋ ਉਹਨਾਂ ਦਾ ਵੈਲੇਂਟਾਈਨਸ ਡੇ ਵੀ ਬਹੁਤ ਵਧੀਆ ਹੋਵੇ, ਉਹਨਾਂ ਨੂੰ ਵੀ ਮਹਿਸੂਸ ਹੋਵੇ ਕਿ ਕੋਈ ਉਹਨਾਂ ਨੂੰ ਵੀ ਯਾਦ ਕਰਦਾ ਆ, ਉਹ ਵੀ ਇੱਕ ਸਾਡੀ ਕਮਿਊਨਿਟੀ ਦਾ ਪਾਰਟ ਆ। ਅਦਰ ਪੀਪਲ ਡੋਨਟ ਹੈਵ ਹਾਊਸਿਸ ਐਂਡ ਬਰਸ਼ਸ ਔਰ ਟੋਇਸ ਐਂਡ ਈਵਨ ਦੋ ਵੀ ਡੋਨਟ ਨੋ ਦਮ ਵੀ ਸਟਿਲ ਲਵ ਦਮ। 1 ਬਿਲੀਅਨ ਰਾਈਜ਼ਿੰਗ ਇੱਕ ਅਜਿਹੀ ਮੁਹਿੰਮ ਹੈ ਜਿਸ ਤਹਿਤ ਸ਼ੈਲਟਰ ਹੋਮਸ ਵਿੱਚ ਰਹਿ ਰਹੀਆਂ ਔਰਤਾਂ ਦੀ ਮਦਦ ਕੀਤੀ ਜਾਂਦੀ ਹੈ। ਵੈਲੇਂਟਾਈਨ ਪੈਕੇਜਸ ਵੀ ਉਸੇ ਮੁਹਿੰਮ ਦਾ ਇੱਕ ਹਿੱਸਾ ਨੇ, ਜਿਸ ਦੀ ਸ਼ੁਰੂਆਤ ਸਿੱਖ ਕਮਿਊਨਿਟੀ ਵੱਲੋਂ 2012 ਵਿੱਚ ਕੀਤੀ ਗਈ ਸੀ ਅਤੇ ਅੱਜ ਆਟਵਾ, ਮੌਂਟਰੀਅਲ, ਟੋਰਾਂਟੋ, ਕੈਲਗਰੀ, ਐਡਮਿੰਟਨ ਅਤੇ ਵੈਨਕੂਵਰ ਵਿੱਚ ਇਹ ਵੈਲੇਂਟਾਈਨ ਪੈਕੇਜਸ ਤਿਆਰ ਕਰ ਕੈਨੇਡਾ ਭਰ ਵਿੱਚ ਵੰਡੇ ਜਾਂਦੇ ਨੇ। GTA ਤੋਂ ਇਲਾਵਾ ਵੈਨਕੂਵਰ ਵਿੱਚ ਰਹਿੰਦੀ ਵੀ ਸਿੱਖ ਕਮਿਊਨਿਟੀ ਇਸ ਨੇਕ ਕੰਮ ਲਈ ਅੱਗੇ ਆਈ। ਵੱਖ ਵੱਖ ਸਿੱਖ ਆਰਗੇਨਾਈਜੇਸ਼ਨਸ ਅਤੇ ਸਕੂਲ ਦੇ ਬੱਚਿਆਂ ਵੱਲੋਂ ਮਿਲ ਕੇ ਵੈਲੇਂਟਾਈਨਸ ਡੇ ਦੇ ਮੌਕੇ 'ਤੇ ਸ਼ੈਲਟਰ ਹੋਮਸ ਵਿੱਚ ਰਹਿ ਰਹੀਆਂ ਔਰਤਾਂ ਲਈ ਗਿਫਟ ਪੈਕੇਜਸ ਤਿਆਰ ਕੀਤੇ ਗਏ। ਵੈਲੇਂਟਾਈਨਸ ਡੇ ਜੋ ਮੌਕਾ ਹੁੰਦਾ ਹੈ ਪਿਆਰ ਦਾ, ਆਪਣਿਆਂ ਨਾਲ ਬਿਤਾਉਣ ਦਾ, ਤਾਂ ਮਕਸਦ ਇੱਕੋ ਹੀ ਸੀ ਕਿ ਇਹ ਔਰਤਾਂ ਇਸ ਦਿਨ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਾ ਕਰਨ। WSO ਵਰਲਡ ਸਿੱਖ ਆਰਗਨਾਈਜੇਸ਼ਨ ਵੱਲੋਂ 1 ਬਿਲੀਅਨ ਰਾਈਜ਼ਿੰਗ ਨਾਂ ਦਾ ਇਵੈਂਟ ਸਿੰਘ ਸਭਾ ਗੁਰਦੁਆਰਾ ਸਾਹਿਬ 132 ਦੇ ਜੋ ਸਰੀ ਦੇ ਵਿੱਚ 132 ਦਾ 80 ਦੇ ਕੋਰਨਰ ਦੇ ਉਸ ਦੇ ਵਿੱਚ ਕਰਵਾਇਆ ਗਿਆ। ਮੇਰੇ ਨਾਲ WSO ਵੱਲੋਂ ਗੁਰਪ੍ਰੀਤ ਅਤੇ ਜੈਸਮੀਨ ਸ਼ਾਮਿਲ ਹਨ। ਗੱਲਬਾਤ ਕਰਦੇ ਹਾਂ ਕਿ ਇਹ 1 ਬਿਲੀਅਨ ਰਾਈਜ਼ਿੰਗ ਕੀ ਇਵੈਂਟ ਹੈਗਾ। ਗੁਰਪ੍ਰੀਤ, ਕੀ ਹੈਗਾ 1 ਬਿਲੀਅਨ ਰਾਈਜ਼ਿੰਗ? ਸੋ ਐਜ਼ ਅ ਹਿਊਮਨ ਰਾਈਟਸ ਆਰਗਨਾਈਜੇਸ਼ਨ, WSO ਦਾ ਮੇਨ ਮਕਸਦ ਇਹੀ ਆ ਕਿ ਲੋੜਵੰਦਾਂ ਦੀ ਮਦਦ ਕਰੀਏ, ਜਿਹੜੇ ਲੋਕਾਂ ਨੂੰ ਸਹਾਇਤਾ ਚਾਹੀਦੀ ਹੈ ਉਹਨਾਂ ਦੀ ਮਦਦ ਕਰੀਏ। ਸੋ ਇਹ ਜਿਹੜਾ 1 ਬਿਲੀਅਨ ਰਾਈਜ਼ਿੰਗ ਪ੍ਰੋਜੈਕਟ ਹੈਗਾ ਇਹ 2013 ਦੇ ਵਿੱਚ ਅਸੀਂ ਅਪਣਾਇਆ ਸੀ, ਤਾਂ ਇਹ ਬੇਸਿਕਲੀ ਜਿਹੜੀਆਂ ਔਰਤਾਂ ਅੱਤਿਆਚਾਰ ਸਹਿ ਰਹੀਆਂ ਹਨ, ਕਿਸੇ ਵੀ ਤਰ੍ਹਾਂ ਦੇ ਅਬਿਊਜ਼ ਸਹਿ ਰਹੀਆਂ ਹਨ, ਉਹਨਾਂ ਦੀ ਮਦਦ ਕਰਨ ਲਈ, ਉਹਨਾਂ ਨੂੰ ਸਹਾਇਤਾ ਦੇਣ ਲਈ, ਤਾਂ ਇਸ ਜਿਹੜਾ ਇਸ਼ੂ ਬਾਰੇ ਅਵੇਅਰਨੈਸ ਪੈਦਾ ਕਰਨ ਲਈ ਇਹ ਇਵੈਂਟ ਪ੍ਰੋਜੈਕਟ ਅਸੀਂ ਔਰਗਨਾਈਜ਼ ਕਰਦੇ 2013 ਚੋਂ ਕਰ ਰਹੇ ਹਾਂ। ਜੈਸਮੀਨ, ਤੁਸੀਂ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਦਾ ਇਵੈਂਟ 1 WSO ਵੱਲੋਂ ਕਰਵਾਇਆ ਗਿਆ? ਹਾਂਜੀ, ਅਸੀਂ 550 ਔਰਤਾਂ ਅਤੇ ਉਹਨਾਂ ਦੇ ਬੱਚਿਆਂ ਨੂੰ ਕੇਅਰ ਪੈਕੇਜਸ ਬਣਾਏ ਸੀ ਅਤੇ ਅਰਾਊਂਡ 70 ਪੀਪਲ ਆਏ ਸੀ ਐਸ ਸੰਡੇ ਪੈਕੇਜਸ ਮੇਕ ਕਰਨ ਲਈ, ਅਤੇ SFU, UBC, the Sikh Students Association, we involved see the around 30-40 jane hor community vich vi IC sade di madad karan. Packages di jadon gal kiti jandi hai, eh ki packages han, eh kithe vande jane hai, is de bare sanu dasso. Haanji, assi care packages banaye si women's li jede shelters de vich rehndiyan aa, te especially unna de bachyan li, te jede indigenous women's apni community de vich reh rahiyan han. ਓਕੇ, ਸੋ ਜਿਹੜੀ 550 ਤੁਸੀਂ ਕਿਹਾ ਕਿ ਇੱਥੇ ਵੂਮੈਨਸ ਦਾ ਬੱਚੇ ਆਏ ਨੇ, ਇੱਕੋ ਕਮਿਊਨਿਟੀ ਦੇ ਸਨ ਜਾਂ ਵੱਖ ਵੱਖ ਕਮਿਊਨਿਟੀ ਦੇ ਲੋਕ ਇੱਥੇ ਆਏ? ਤੁਹਾਡੇ ਨਾਲ ਹੋਰ ਵਲੰਟੀਅਰਸ ਵੀ ਫਿਰ ਕਾਫੀ ਹੋਣੇ? ਹਾਂਜੀ, ਸਾਡੇ ਇੱਥੇ ਯੂਥ ਵਾਲੰਟੀਅਰ ਸੀ, ਬੱਚੇ ਵੀ ਆਏ ਸੀ ਅਤੇ ਹੋਰ ਕਮਿਊਨਿਟੀ ਦੇ ਵਿੱਚ, ਚਰਚ ਦੇ ਵਿੱਚ ਵਾਲੰਟੀਅਰ ਵੀ ਆਏ ਸੀ, ਅਤੇ ਅਸੀਂ ਇੱਥੇ ਜਿਹੜੇ ਲੋਅਰ ਮੇਨਲੈਂਡ ਦੇ ਵਿੱਚ 6 ਡਿਫਰੈਂਟ ਸਿਟੀਜ਼ ਉਹਨਾਂ ਦੇ ਸ਼ੈਲਟਰਾਂ ਦੇ ਵਿੱਚ ਅਸੀਂ ਕੇਅਰ ਪੈਕੇਜਸ ਇਸ ਵੀਕ ਵੰਡਣੇ ਆ ਵੈਲੇਂਟਾਈਨਸ ਦੇ ਉੱਤੇ। ਵੈਰੀ ਗੁੱਡ। ਗੁਰਪ੍ਰੀਤ ਜੀ, ਜਦੋਂ ਗੱਲ ਕੀਤੀ ਜਾਂਦੀ ਆ ਕਿ WSO ਦੀ, ਮੈਂ ਦੇਖਣਾ ਯੂਥ ਕਾਫੀ ਇਨਵੋਲਵ ਹੋ ਰਿਹਾ ਵਾ, ਜਿਹੜਾ ਸਿੰਘ ਸਭਾ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਇਵੈਂਟ ਕਰਵਾਇਆ ਗਿਆ, ਉੱਥੇ ਯੂਥ ਕੋਈ ਯੂਨੀਵਰਸਿਟੀ ਤੋਂ ਵੀ ਸਟੂਡੈਂਟ ਸੀਗੇ? ਹਾਂਜੀ, ਸੋ UBC ਐਂਡ SFU ਦੇ ਸਿੱਖ ਸਟੂਡੈਂਟ ਐਸੋਸੀਏਸ਼ਨ ਅਤੇ SFU ਦੇ ਪੰਜਾਬੀ ਸਟੂਡੈਂਟ ਐਸੋਸੀਏਸ਼ਨ ਦੇ ਵਿੱਚੋਂ ਵੀ ਵਾਲੰਟੀਅਰਸ ਨੇ ਬਹੁਤ ਮਦਦ ਕੀਤੀ ਆ ਕੇ ਸੰਡੇ ਵਾਲੇ ਦਿਨ, ਤਾਂ ਗੁਰੂ ਨਾਨਕ ਅਕੈਡਮੀ ਅਤੇ ਛੋਟੇ ਬੱਚੇ 5 ਸਾਲ ਤੋਂ ਲੈ ਕੇ ਜਿੰਨੇ ਵੀ ਬਜ਼ੁਰਗਾਂ ਤੱਕ ਵੀ ਸਾਰਿਆਂ ਨੇ ਇਸ ਪ੍ਰੋਜੈਕਟ ਦੇ ਵਿੱਚ ਬਹੁਤ ਮਦਦ ਕੀਤੀ ਆ। ਸਿੱਖ ਅਕੈਡਮੀ ਦੇ ਸਟੂਡੈਂਟਸ ਨੇ ਵੀ ਬਹੁਤ ਹੈਲਪ ਕੀਤੀ ਆ, ਸੋ ਯੂਥ ਦਾ
ਬਹੁਤ ਬਹੁਤ ਇਨਵੋਲਵਮੈਂਟ ਸੀ ਇਸ ਪ੍ਰੋਜੈਕਟ ਦੇ ਵਿੱਚ। ਯੂਥ ਡਬਲਯੂ ਐਸ ਓ ਦੇ ਨਾਲ ਜੁੜਨਾ ਚਾਹੇ, ਉਹ ਕੋਈ ਵੈਬਸਾਈਟ ਐਸੀ ਹੋ ਜਿੱਥੇ ਤੁਹਾਡੇ ਨਾਲ ਕੋਈ ਵਲੰਟੀਅਰ ਕੰਮ ਕਰਨਾ ਚਾਹੇ, ਸਾਨੂੰ ਜਾਣਕਾਰੀ ਦਿਓ। ਹਾਂਜੀ, ਸੋ ਵਰਲਡ ਸਿੱਖ ਆਰਗਨਾਈਜੇਸ਼ਨ ਦੀ ਵੈਬਸਾਈਟ ਹੈਗੀ ਆ ਔਨਲਾਈਨ www.worldsikh.org I believe, yes. And so, yeah, Google kar sakde ha, utte hai gaya, Singh Sabha kisse, Singh Sabha de committee members nu kisse nu puch sakde ha, sade contact information li. So, hor future de vich ki plans hai gaya WSO diya, khas karke youth walo? ਹਾਂਜੀ, ਸੋ ਬੇਸਿਕਲੀ ਸਾਡਾ ਵੀ ਇਹੀ, ਜਿੱਦਾਂ ਮੈਂ ਪਹਿਲਾਂ ਵੀ ਕਿਹਾ ਸੀ ਵੀ ਇੱਕ ਹਿਊਮਨ ਰਾਈਟਸ ਔਰਗਨਾਈਜੇਸ਼ਨ ਦੇ ਤੌਰ 'ਤੇ ਅਸੀਂ ਉਹਨਾਂ ਦੀ ਹੈਲਪ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੂੰ ਹੈਲਪ ਚਾਹੀਦੀ ਆ। ਸੋ ਜਿੱਦਾਂ ਹੁਣ ਆਹ ਵੀ ਜਿੱਦਾਂ 1 billion ਰਾਈਜ਼ਿੰਗ ਦੇ ਇਵੈਂਟ ਨੂੰ ਲੈ ਲਓ, ਜਿੱਦਾਂ ਸਟੈਟਿਸਟਿਕਸ ਦੇਖਦੇ ਹਾਂ ਤਾਂ ਹਰ ਤੀਜੀ ਔਰਤ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਫਿਜ਼ੀਕਲ, ਮੈਂਟਲ ਜਾਂ ਸੈਕਸ਼ੂਅਲ ਅਬਿਊਜ਼ ਉਹ ਸਹਿ ਰਹੀਆਂ ਹਨ। ਸੋ ਇੱਦਾਂ ਦੇ ਜਿਹੜੇ ਸਟੈਟਿਸਟਿਕਸ ਹੈਗੇ, ਇਹਨਾਂ ਨੂੰ ਬੰਦ ਕਰਨ ਲਈ, ਇਹਨਾਂ ਨੂੰ ਚੇਂਜ ਕਰਨ ਲਈ ਅਸੀਂ ਅੱਗੇ ਵੀ ਗਾਂਹ ਵੀ ਇੱਦਾਂ ਦੇ ਪ੍ਰੋਜੈਕਟ ਕਾਇਮ ਕਰੂੰਗੇ ਜਿਹੜਾ ਇਹ ਇਸ ਇਸ਼ੂਆਂ ਦੇ ਉੱਪਰ ਅਵੇਅਰਨੈਸ ਜਾਗ ਕਰ ਸਕਦੀ ਹੈ। ਥੈਂਕ ਯੂ ਵੈਰੀ ਮੱਚ। ਇਹ ਸਨ ਡਬਲਯੂ ਐਸ ਓ ਤੋਂ ਦੇ ਸਪੋਕਸਪਰਸਨ ਗੁਰਪ੍ਰੀਤ ਅਤੇ ਉਹਨਾਂ ਦੇ ਨਾਲ ਜੈਸਮੀਨ, ਜਿਨ੍ਹਾਂ ਵੱਲੋਂ 1 billion ਰਾਈਜ਼ਿੰਗ ਨਾਂ ਦਾ ਇਵੈਂਟ ਜੋ ਗੁਰਦੁਆਰਾ ਸਿੰਘ ਸਭਾ ਸਰੀ ਦੇ ਵਿੱਚ ਕਰਵਾਇਆ ਗਿਆ 132-80 ਦੇ ਕੋਰਨਰ 'ਤੇ, ਜਿਸ ਦੇ ਵਿੱਚ ਜੋ ਲੋੜਵੰਦ ਹੈ ਉਹਨਾਂ ਦੇ ਲਈ ਪੈਕੇਜਸ ਬਣਾਏ ਗਏ ਅਤੇ ਉਹ ਪੈਕੇਜਸ ਜੋ ਉਹਨਾਂ ਨੂੰ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਖਾਣ ਪੀਣ ਦਾ ਸਮਾਨ ਜਾਂ ਹੋਰ ਕਈ ਕੁਛ ਸਮਾਨ ਸੀਗਾ ਜੋ ਕਿ ਗਰੀਬ ਲੋਕਾਂ ਦੀ ਜੋ ਲੋੜਵੰਦਾਂ ਦੀ ਹੈਲਪ ਕੀਤੀ ਜਾ ਸਕੇ। NRI ਵਰਡ ਵਿੱਚ ਫਿਲਹਾਲ ਸਮਾਂ ਹੋ ਗਿਆ ਇੱਕ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਸਾਡਾ ਇਹ ਸਫ਼ਰ ਜਾਰੀ ਰਹੇਗਾ, ਤੁਸੀਂ ਬਣੇ ਰਹੋ ਸਾਡੇ ਨਾਲ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਅਤੇ ਹੁਣ ਗੱਲ ਕਰਦੇ ਹਾਂ ਸੁਹਾਗ ਵੈਡਿੰਗ ਸ਼ੋਅ ਦੀ। ਜੇ ਤੁਸੀਂ ਕੈਨੇਡਾ ਵਿੱਚ ਰਹਿੰਦੇ ਹੋ ਅਤੇ ਸਾਊਥ ਏਸ਼ੀਅਨ ਰੀਤੀ ਰਿਵਾਜ਼ਾਂ ਦੇ ਨਾਲ ਵਿਆਹ ਕਰਵਾਉਣ ਦੀ ਪਲੈਨਿੰਗ ਕਰ ਰਹੇ ਹੋ ਤਾਂ ਤੁਹਾਡੇ ਲਈ 1-stop ਡੈਸਟੀਨੇਸ਼ਨ ਹੈ ਸੁਹਾਗ ਵੈਡਿੰਗ ਸ਼ੋਅ, ਜੋ ਕਿ ਹਰ ਸਾਲ ਟੋਰਾਂਟੋ ਵਿੱਚ ਔਰਗੇਨਾਈਜ਼ ਕੀਤਾ ਜਾਂਦਾ ਹੈ, ਜਿੱਥੇ ਇੱਕੋ ਹੀ ਥਾਂ ਤੇ ਜਾ ਕੇ ਤੁਸੀਂ ਵੈਨਿਊ ਤੋਂ ਲੈ ਕੇ ਕੇਟਰਿੰਗ ਤੱਕ, ਕੱਪੜਿਆਂ ਤੋਂ ਲੈ ਕੇ ਜਿਊਲਰੀ ਤੱਕ ਸਭ ਕੁਝ ਡਿਸਾਈਡ ਕਰ ਸਕਦੇ ਹੋ। ਸੋ ਤੁਹਾਨੂੰ ਲੈ ਕੇ ਚੱਲਦੇ ਹਾਂ ਸੁਹਾਗ ਵੈਡਿੰਗ ਸ਼ੋਅ ਤੇ। ਇਹ ਨਜ਼ਾਰਾ ਹੈ ਨਾਰਥ ਅਮਰੀਕਾ ਦੇ ਸਭ ਤੋਂ ਵੱਡੇ ਵੈਡਿੰਗ ਸ਼ੋਅ ਸੁਹਾਗ ਦਾ। ਜੇ ਤੁਹਾਡੇ ਘਰ ਵਿਆਹ ਹੈ ਤਾਂ ਸੁਹਾਗ ਵੈਡਿੰਗ ਸ਼ੋਅ ਹੈ 1-stop ਡੈਸਟੀਨੇਸ਼ਨ ਫਾਰ ਆਲ ਦੈਟ ਯੂ ਨੀਡ। ਵਿਆਹ ਲਈ ਕੱਪੜੇ, ਖਾਣਾ, ਡਿਜ਼ਰਟਸ ਤੋਂ ਲੈ ਕੇ ਡੈਕੋਰੇਸ਼ਨ, ਮਿਊਜ਼ਿਕ, ਥੀਮ, ਫੋਟੋਗ੍ਰਾਫੀ ਦੇ ਵੱਖ ਵੱਖ ਵੈਂਡਰਸ ਦੀ ਪ੍ਰੈਜੈਂਟੇਸ਼ਨ ਇੱਥੇ ਵੇਖਣ ਨੂੰ ਮਿਲਦੀ ਹੈ। ਇਹ ਜੀ ਸਾਡਾ 21st ਸ਼ੋਅ ਹੈਗਾ, ਸੁਹਾਗ ਸ਼ੋਅ ਜਿਹੜਾ ਅਸੀਂ ਕਰ ਰਹੇ ਹਾਂ। ਪਿਛਲੇ 20 ਸਾਲਾਂ ਦੇ ਅਸੀਂ ਇਹ ਕਮਿਊਨਿਟੀ ਲਈ ਸ਼ੋਅ ਪੁੱਟ ਟੁਗੈਦਰ ਕਰਦੇ ਹਾਂ, ਜਿੱਥੇ ਕਮਿਊਨਿਟੀ ਦੇ ਬੈਸਟ ਆਫ ਦ ਬੈਸਟ ਵੈਂਡਰਸ ਆਉਂਦੇ ਆ। ਵਿਆਹ ਦੇ ਦੌਰਾਨ ਜੋ ਲੋੜ ਹੁੰਦੀ ਆ, ਵੈਡਿੰਗ ਕਾਰਡ ਤੋਂ ਲੈ ਕੇ ਹਨੀਮੂਨ ਦੇ ਟਰੈਵਲ ਦੀ, ਉਹ ਸਾਰੀ ਇੱਕ ਦਿਨ 'ਚ ਸਾਰੇ ਲੋਕ ਆ ਕੇ ਦੇਖ ਸਕਦੇ ਆ। ਵੀ ਆਰ ਹੇਅਰ ਐਟ ਦ 21st ਐਨੂਅਲ ਸੁਹਾਗ ਵੈਡਿੰਗ ਫੈਸ਼ਨ ਲਾਈਫ ਸਟਾਈਲ ਸ਼ੋਅ। ਵੀ ਸਟਾਰਟਡ ਦਿਸ ਇਵੈਂਟ ਬੈਕ ਇਨ 1998, ਇਟ ਹੈਜ਼ ਗਰੋਨ ਟੂ ਸਮਥਿੰਗ ਦੈਟ ਯੂ ਸੀ ਹੇਅਰ, ਲੋਟਸ ਆਫ ਐਂਡ ਟਨਸ ਆਫ ਫੈਸ਼ਨ, ਡੈਕੋਰ, ਬਿਊਟੀ, ਜੂਲਰੀ, ਯੂ ਨੇਮ ਇਟ, ਦ ਸੁਹਾਗ ਸ਼ੋਅ ਹੈਜ਼ ਇਟ। We definitely are very happy that the community supports local businesses, and that's what we're all about. And we want, of course, every bride and groom and their loved ones to make their big decisions for their big day all under one roof at Sohag. This is our 6th time at the show, and we have a fantastic experience here. We have a lot of people who come through, and we do get bookings. So we offer the horse-drawn carriages and also the barat horses for groom's entrances. I think our experience Sohag mein bahut acha raha hai so far. Bahut hi positive reviews mile hain. Hamara pehla show tha ye Canada mein, and I think Sohag ka environment bahut hi luxurious hai. All the vendors here, they're amazing at what they're doing, what they're showcasing. मुझे डेफिनेटली आई थिंक पहला साल था ये, और आई थिंक यहाँ से रुकना नहीं है, वापस आते रहना है सुहाग में। आई वुड रियली लाइक टू थैंक ऑल द स्टाफ, द होल टीम। सुहाग वेडिंग शो विच फैशन शो भी ऑर्गेनाइज किए जाते हैं, जिथे GTA दे टॉप फैशन डिजाइनर्स नवे वेडिंग ट्रेंड्स लेके आते हैं। I'm absolutely loving it. Been with Sohag for all the 21 years. Yes, I fly down from Bombay every time for the wedding show, and it's an amazing experience. We loved being here today as well. Had a lovely response. Yaariyon, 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 main aande na faasle.
ਸਾਊਥ ਏਸ਼ੀਅਨ ਵੈਡਿੰਗ ਨੂੰ ਪਰਫੈਕਟ ਵੈਡਿੰਗ ਬਣਾਉਣ ਲਈ ਹਰ ਸਾਲ ਆਯੋਜਿਤ ਕੀਤਾ ਜਾਂਦਾ ਹੈ ਸੁਹਾਗ ਵੈਡਿੰਗ ਸ਼ੋ ਤੇ ਇਸ ਸਾਲ ਇਸ ਸ਼ੋ ਨੇ 21 ਸਾਲ ਪੂਰੇ ਕੀਤੇ ਨੇ ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਟੋਰਾਂਟੋ ਵਿੱਚ ਹੋਏ ਕੈਨੇਡੀਅਨ ਇੰਟਰਨੈਸ਼ਨਲ ਆਟੋ ਸ਼ੋ ਤੇ ਆਟੋ ਸ਼ੋ ਵਿੱਚ ਇਸ ਵਾਰ 40 ਗੱਡੀਆਂ ਦੇ ਨਾਰਥ ਅਮਰੀਕਨ ਤੇ ਕੈਨੇਡੀਅਨ ਪ੍ਰੀਮੀਅਰ ਹੋਏ ਇਹ ਆਟੋ ਸ਼ੋ ਹਰ ਸਾਲ ਫੈਮਿਲੀ ਡੇ ਦੇ ਲੌਂਗ ਵੀਕਐਂਡ ਤੇ ਆਰਗੇਨਾਈਜ਼ ਕੀਤਾ ਜਾਂਦਾ ਹੈ ਤੇ ਇਸ ਵਾਰ ਆਟੋ ਸ਼ੋ ਦੀ ਅਟੈਂਡੈਂਸ ਹਜ਼ਾਰਾਂ ਵਿੱਚ ਰਹੀ ਸੋ ਆਓ ਵੇਖਦੇ ਹਾਂ ਆਟੋ ਸ਼ੋ ਦੀਆਂ ਕੁਝ ਖਾਸ ਰੌਣਕਾਂ ਸ਼ੁਰੂਆਤ ਹੋ ਚੁੱਕੀ ਹੈ ਕੈਨੇਡੀਅਨ ਇੰਟਰਨੈਸ਼ਨਲ ਆਟੋ ਸ਼ੋ 2018 ਦੀ ਜੋ ਕਿ ਹਰ ਸਾਲ ਫੈਮਿਲੀ ਡੇ ਦੇ ਵੀਕਐਂਡ 'ਤੇ ਹੀ ਆਰਗੇਨਾਈਜ਼ ਕੀਤਾ ਜਾਂਦਾ ਹੈ 650,000 ਸਕੁਆਇਰ ਫੀਟ ਦੇ ਏਰੀਆ ਵਿੱਚ ਹਜ਼ਾਰ ਤੋਂ ਵੀ ਵੱਧ ਗੱਡੀਆਂ ਡਿਸਪਲੇ ਕੀਤੀਆਂ ਗਈਆਂ ਨੇ ਜਿਨ੍ਹਾਂ ਵਿੱਚ ਕਾਰਸ ਐਸ ਯੂ ਵੀਜ਼ ਟਰੱਕਸ ਐਗਜ਼ੋਟਿਕਸ ਕਲਾਸਿਕਸ ਅਤੇ ਕੌਨਸੈਪਟ ਕਾਰਸ ਵੀ ਸ਼ਾਮਲ ਨੇ ਆਟੋ ਸ਼ੋਅ ਵਿੱਚ 40 ਗੱਡੀਆਂ ਦੇ ਕੈਨੇਡੀਅਨ ਪ੍ਰੀਮੀਅਰ ਹੋਏ ਕਈ ਬ੍ਰਾਂਡਸ ਵੱਲੋਂ 2 ਤੇ ਕਈ ਬ੍ਰਾਂਡਸ ਵੱਲੋਂ 1 ਗੱਡੀ ਦਾ ਕੈਨੇਡੀਅਨ ਪ੍ਰੀਮੀਅਰ ਕੀਤਾ ਗਿਆ ਖਾਸ ਤੌਰ ਤੇ ਆਡੀ ਟੋਇਟਾ ਫੋਰਡ ਲੈਕਸਸ ਮਰਸਡੀਜ਼ ਅਤੇ ਪੋਸ਼ ਦੇ ਸੈਕਸ਼ਨ ਤੇ ਕਾਫੀ ਭੀੜ ਵੇਖਣ ਨੂੰ ਮਿਲੀ Here you have it, the return of the Mustang Bullitt. Ladies and gentlemen, making its first appearance in Canada, the all-new 2019 Chevrolet Silverado. Ladies and gentlemen, the Mercedes-AMG Project One. One day, we'll bring performance with outstanding efficiency. To the streets. Day has just begun. Hot Wheels ਵੱਲੋਂ ਇਸ ਵਾਰ 50th anniversary celebrate ਕੀਤੀ ਜਾ ਰਹੀ ਹੈ which is one of the iconic toys of all time. Hot Wheels 1968 ਵਿੱਚ ਸਥਾਪਿਤ ਕੀਤੀ ਗਈ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ Hot Wheels ਵੱਲੋਂ 6 billion cars ਬਣਾਈਆਂ ਗਈਆਂ ਨੇ. ਜੇ ਤੁਸੀਂ ਵਿਜਿਤਨਾ ਚਾਹੁੰਦੇ ਹੋ Hot Wheel car ਤੇ ਇੱਥੇ ਆ ਕੇ ਚੈਲੰਜ ਐਕਸੈਪਟ ਕਰ ਸਕਦੇ ਹੋ. ਆਟੋ ਸ਼ੋਅ ਵਿੱਚ ਹਾਈਬ੍ਰਿਡ ਕਾਰਸ ਲੋਕਾਂ ਦੀ ਪਹਿਲੀ ਪਸੰਦ ਰਹੀ ਨਾਲ ਹੀ ਆਟੋਮੋਬਾਈਲ ਜਰਨਲਿਸਟ ਐਸੋਸੀਏਸ਼ਨ ਆਫ ਕੈਨੇਡਾ ਵੱਲੋਂ 2018 ਹੋਂਡਾ ਐਕੋਰਡ ਨੂੰ ਕਾਰ ਆਫ ਦਾ ਈਅਰ ਅਨਾਊਂਸ ਕੀਤਾ ਗਿਆ ਸੋ ਜੇ ਤੁਸੀਂ ਵੀ ਹਜੇ ਤੱਕ ਲੌਂਗ ਵੀਕਐਂਡ ਦਾ ਕੋਈ ਪਲਾਨ ਨਹੀਂ ਕੀਤਾ ਹੈ ਤਾਂ ਇੱਧਰ ਆ ਕੇ ਆਟੋ ਸ਼ੋਅ ਦਾ ਮਜ਼ਾ ਲੈ ਸਕਦੇ ਹੋ ਜੇ ਤੁਸੀਂ ਬੱਚਿਆਂ ਨੂੰ ਨਾਲ ਲਿਆਉਣਾ ਚਾਹੁੰਦੇ ਹੋ ਤਾਂ ਵੋਕਸਵੈਗਨ ਵੱਲੋਂ ਖਾਸ ਤੌਰ ਤੇ ਇੱਕ ਡੇ ਕੇਅਰ ਵੀ ਬਣਾਇਆ ਗਿਆ ਹੈ ਸੋ ਇਸ ਦੇ ਨਾਲ ਹੀ ਹੋ ਗਿਆ ਸਮਾਂ ਤੁਹਾਡੇ ਤੋਂ ਇਜਾਜ਼ਤ ਲੈਣ ਦਾ ਪਰ ਇਸ ਵਾਅਦੇ ਦੇ ਨਾਲ ਕਿ ਨੈਕਸਟ ਵੀਕ ਵੀ NRI ਵਰਡ ਦੀ ਪੇਸ਼ਕਸ਼ ਇਸੇ ਤਰ੍ਹਾਂ ਜਾਰੀ ਰਹੇਗੀ ਸੋ ਮਿਲਾਂਗੇ ਨੈਕਸਟ ਵੀਕ ਟਿਲ ਦੈਨ ਗੁੱਡ ਬਾਏ ਐਂਡ ਟੇਕ ਕੇਅਰ